Hello everyone, welcome to Stay Shortcut. Here study becomes easier। ਤੇ ਜੀ 8393 ਐਨਟੀਟੀ ਪੋਸਟਾਂ ਦੇ ਲਈ ਇੱਕ ਨਵਾਂ ਜਿਹੜਾ ਨੋਟਿਸ ਆ ਉਹ ਜਾਰੀ ਕੀਤਾ ਗਿਆ ਤੇ ਇਸ ਦੇ ਵਿੱਚ ਪੋਰਟਲ ਜਿਹੜਾ ਹੈਗਾ ਓਪਨ ਬਾਰੇ ਜਿਹੜਾ ਨੋਟਿਸ ਹੈਗਾ ਤੇ ਦੇਖੋ ਇਸ ਦੇ ਵਿੱਚ ਕਿੰਨਾਂ ਨੂੰ ਜਿਹੜਾ ਦੁਬਾਰਾ ਮੌਕਾ ਦਿੱਤਾ ਗਿਆ ਕਿ ਈਟੀਟੀ ਤੇ ਬੀਐਡ ਵਾਲੇ ਦੁਬਾਰਾ ਅਪਲਾਈ ਕਰ ਸਕਦੇ ਆ, ਕਿਸ ਦਾ ਕੀ ਫੈਸਲਾ ਆਇਆ ਤੇ ਨਾਲ ਹੀ 3704 ਮਾਸਟਰ ਕੈਡਰ ਲਈ ਵੀ ਨਿਊ ਲਿਸਟ ਸਕਰੂਟਨੀ ਦੀ ਜਾਰੀ ਕਰ ਦਿੱਤੀ ਗਈ। ਆਫੀਸ਼ੀਅਲ ਸਾਈਟ ਤੇ ਹੁਣੇ ਇਹ ਨੋਟਿਸ ਜਿਹੜੇ ਉਹ ਆਏ ਆ। ਹਾਂਜੀ, ਮੈਰੀਟੋਰੀਅਸ ਸਕੂਲ ਦੇ ਵਿੱਚ ਐਡਮਿਸ਼ਨ ਸਟਾਰਟ ਹੋ ਚੁੱਕੀ ਹੈ। 9th 10th 12th ਤੇ 11th ਸਟੈਂਡਰਡਸ ਦੇ ਵਿੱਚ ਜਿਹੜੀ ਇਹ ਐਡਮਿਸ਼ਨ ਹੈ ਉਹ ਸਟਾਰਟ ਹੋਈ ਹੈ। ਪੰਜਾਬ ਦੇ ਵਿੱਚ 10 ਸਕੂਲ। ਪੂਰੀ ਡਿਟੇਲਡ ਇਨਫੋਰਮੇਸ਼ਨ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਦਿੱਤੀ ਹੈ। ਕੁਐਸਚਨ ਮਾਰਕਸ, ਸਬਜੈਕਟਸ, ਆਨਲਾਈਨ ਰਜਿਸਟ੍ਰੇਸ਼ਨ ਕਿੱਦਾਂ ਕਰਨੀ ਹੈ, ਸਾਰੀ ਡਿਟੇਲਡ ਇਨਫੋਰਮੇਸ਼ਨ ਆਪਾਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰ ਦਿੱਤੀ। ਲਿੰਕ ਤੁਹਾਨੂੰ ਆਈ ਬਟਨ ਤੇ ਕਲਿੱਕ ਕਰਕੇ ਮਿਲ ਜਾਏਗਾ। ਮੈਰੀਟੋਰੀਅਸ ਸਟੂਡੈਂਟਸ ਨੂੰ ਤੇ ਜਿਹੜੇ ਉਹ ਸਟੂਡੈਂਟਸ ਆਪਣੀ ਐਜੂਕੇਸ਼ਨ ਦਾ ਜਿਹੜੀ ਹੈ ਉਹ ਘਰੇ ਫਾਈਨੈਂਸ਼ੀਅਲ ਪ੍ਰੋਬਲਮ ਹੋਣ ਕਰਕੇ ਅਫੋਰਡ ਨਹੀਂ ਕਰ ਸਕਦੇ ਤਾਂ ਉਹਨਾਂ ਲਈ ਇੱਕ ਚੰਗਾ ਮੌਕਾ ਹੈਗਾ ਇੱਥੇ ਇਹਨਾਂ ਸਕੂਲਸ ਦੇ ਵਿੱਚ ਐਡਮਿਸ਼ਨ ਲੈਣ ਦਾ। ਸਕੂਲਸ ਬਹੁਤ ਵਧੀਆ ਹੁੰਦੇ ਆ ਜੀ। ਇੱਥੇ ਐਡਮਿਸ਼ਨ ਲੈਣਾ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਸਟੱਡੀ ਬਹੁਤ ਅੱਛੀ ਹੈ ਇਹਨਾਂ ਸਕੂਲਾਂ ਦੀ ਤੇ ਇੱਕ ਵਧੀਆ ਮੌਕਾ ਹੈਗਾ, ਸਭ ਨੂੰ ਅਵੇਲ ਕਰਨਾ ਚਾਹੀਦਾ। ਤੇ ਡਿਟੇਲਡ ਇਨਫੋਰਮੇਸ਼ਨ ਆਪਣੇ ਚੈਨਲ ਤੇ ਅਪਲੋਡ ਕਰ ਦਿੱਤੀ ਹੈ। ਸਾਰੀ ਡਿਟੇਲ ਇਨਫੋਰਮੇਸ਼ਨ ਨੂੰ ਦੇਖੋ, ਸ਼ੇਅਰ ਕਰੋ, ਲਾਈਕ ਕਰੋ ਵੀਡੀਓ ਨੂੰ ਤੇ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਜਿੰਨੇ ਵੀ ਕੈਂਡੀਡੇਟਸ ਹੈਗੇ, ਐਲੀਜੀਬਲ ਕੈਂਡੀਡੇਟਸ ਹੈ ਜਿਨ੍ਹਾਂ ਨੂੰ ਇੱਥੇ ਜ਼ਰੂਰਤ ਹੈਗੀ ਇਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਲੈਣ ਦੀ, ਜੋ ਇੰਟੈਲੀਜੈਂਟ ਹੈਗੇ, ਮੈਰੀਟੋਰੀਅਸ ਸਟੂਡੈਂਟਸ ਹੈਗੇ ਆ ਤੇ ਨਾਲ ਹੀ ਜਿਹੜੇ ਆਪਣੀ ਜਿਹੜੀ ਹੈਗੀ ਆ ਫਾਈਨੈਂਸ਼ੀਅਲ ਪ੍ਰੋਬਲਮ ਨੂੰ ਲੈ ਕੇ ਅਗਰ ਕੋਈ ਹੈਗਾ ਨਹੀਂ ਜਿਹੜਾ ਐਜੂਕੇਸ਼ਨ ਅਫੋਰਡ ਕਰ ਸਕਦਾ ਤਾਂ ਉਹਨਾਂ ਲਈ ਵੀ ਇੱਕ ਵਧੀਆ ਮੌਕਾ ਹੈਗਾ ਤਾਂ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚ ਸਕੇ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਉਹਨਾਂ ਦੀ ਹੀ ਡਿਟੇਲਡ ਇਨਫੋਰਮੇਸ਼ਨ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ। ਵੀਡੀਓਜ਼ ਤੁਹਾਨੂੰ ਉਹਨਾਂ ਦਾ ਲਿੰਕ ਆਈ ਬਟਨ ਤੇ ਕਲਿੱਕ ਕਰਕੇ ਮਿਲ ਜਾਏਗਾ। ਵੀਡੀਓਜ਼ ਨੂੰ ਦੇਖੋ ਤੇ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਐਲੀਜੀਬਲ ਕੈਂਡੀਡੇਟਸ ਤੱਕ ਜਿਹੜੀ ਇਨਫੋਰਮੇਸ਼ਨ ਪਹੁੰਚ ਸਕੇ। ਨਾਲ ਹੀ ਤੁਸੀਂ ਮੈਨੂੰ ਫੇਸਬੁੱਕ, ਟੈਲੀਗ੍ਰਾਮ ਤੇ ਜਿਹੜਾ ਫੋਲੋ ਕਰ ਸਕਦੇ ਹੋ। ਈਡੀਅਮ ਔਰ ਫਰੇਜ਼ਸ ਦੀ ਆਪਾਂ ਇੱਕ ਸੀਰੀਜ਼ ਫੇਸਬੁੱਕ ਔਰ ਟੈਲੀਗ੍ਰਾਮ ਤੇ ਓਪਨ ਕੀਤੀ ਹੋਈ ਹੈ, ਸ਼ੁਰੂ ਕੀਤੀ ਹੋਈ ਹੈ। ਜਿਹੜਾ ਵੀ ਆਪਣੀ ਇੰਗਲਿਸ਼ ਨੂੰ ਇੰਪਰੂਵ ਕਰਨਾ ਚਾਹੁੰਦਾ ਉਹ ਸਾਨੂੰ ਫੇਸਬੁੱਕ ਤੇ ਟੈਲੀਗ੍ਰਾਮ ਤੇ ਫੋਲੋ ਕਰ ਸਕਦਾ ਹੈ। ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।